कम उन्हें आख्या वाला कम सलाम आओ भाई किधर आयो उन्हें आख्या था तो गल करनी है जे तो आख्या ना झूठे असा रुपया सौ नहीं लेने उन्हें आख्या भाई गल करो उन्हें गल शुरू कर दी थी उन्हें आख्या गल है कि साडे पिंड एक छप्पड़ उथे सुखा थां उथे एक त्रीजी रही दुध दें सारे पिंड भी दुध देने शहर भी दुध जाता है फिर भी यह छप्पड़ जरा दुध का भर जाता जाग लाने दही बन जाता है डंगर वार देने मक्खन उत्ते आ जाता है वटा पाने वाले जंदरे लेने मक्खन कट्ठा कर लेने उन्हें आख्या दस आ गल सची है कि झूठी है उन्हें आख्या जी बिलकुल सची है उन्हें आख्या कि जे तू आख्या ना झूठ है तो मैं रुपया सौ नहीं लेना उन्हें आख्या सौ देना पैना है उन्हें आख्या बिलकुल सची है उन्हें आख्या वह कम तो कोई नहीं बनया दोवे जने तुर पे वापस आंदे ने भाई कोई नहीं काम होया जिस टाइम दोवे जने वापस टुरे जाते ने वो जना अपनी बीवी नु आखदा करमाल जी कदे त्रीडियां भी दुध दिता है जनानियां दी ये वाकई नहीं उन्हें आख्या जे मैं अक्षर का झूठ तो सौ पै गया सी ना जनानियां दी वाकई पै गया उन्हें आख्या हुण उन्हां कोल मैं जाना है की लैण है जिहड़े दिन गया तैनूं दसांगा वो पंज छे दिन गुजरे ते जना तैयार होके ना त्यांदा जनानी नु करमाल जी अज मैं चला उन्हां दे कोल ते को दुआ करी अहे अच्छा वो तुर पिया जनानी पिछू दुआ की कला खैर ना ही आ जाए वो ना वल तल कर ली उन्हें सीधा उन्होंने कोल गया उन्हें जाद्या वेख लिया के बंदा वो ही उन्हें जाद्या आख्या सलाम अलैकुम आंदे ने वालेकुम सलाम आओ जी उन्होंने पुछते ने किधर आए उन्हें आख्या मैं आया थोड़े हल मैं एक गल करनी है जे तुस आख्या ना झूठे मैं रुपया सौ ले लेना उन्हें आख्या भाई गल करो उन्हें आख्या कि गल ए सुनिया तुहाडा प्यो मर गया है मर गया है किन्ना चिर होया महीना हो गया उन्हें आख्या मरण साहब सारे देना है ये गल उन्हें आख्या मैं ओदे कोल रुपया सौ लेना उन्हें आख्या कमाल हो गई वा जे आख्या झूठ है तो तां भी देना पैना ते सौ तो मंगी खड़ा हुण करिए की उन्हें आख्या मैं तुहाडे प्यो कोल रुपया सौ लेना सी वो एक दूजे नूं वेखण दो वेखण की करिए जे आख्या झूठ है तां भी इन्हें आखना कढो आंदे ने वाकई वा साडे प्यो कोल तो सौ लेना सी ऐ फर सौ रुपया ही ते साडी जान छड उन्हें सौ रुपया दिता ते जान छडाई वो सौ रुपया लैके जना टुर पिया ते आंदे ने भाई साडा दान ही सही लगा ते इन्हें ते बड़ा दान लाया वो जिस टाइम राय विच लगा जाए ते अगे पे खरगोश विकण साए वो साए पे विकण एक रंग दे जनाब उन्हें दो साए खरीद ले दस दस रुपए दे अस्सी रुपये लिया के जनानी ने आंदा करमाल जी अज मैं उन्हां कोल गया सौ ए दो साए लेने दसा दसा दे दिया दे साए नहीं ते अस्सी रुपये नहीं अहे अच्छा ए साए क्यों लिया दे नहीं उन्हें आख्या ये उन्होंने आना है सन दोवे एक रंग दे एक उन्हें घर बन दिता एक उन्हें डेरे ते खड़ के बन दिता ए बिलकुल दोवे इको जे सन उन्होंने हूँ सौ रुपया ना खिलाउण दे पांच छे दिन गुजरे दोवे जने आंदे ने चल हाँ दो टाइम रोटी भी खाए तां भी सौ पूरा हो जाएगा दोवे जने आ गए आमद्या आके उन्होंने असलाम वालेकुम वो सी जना डेरे ते जे आमद्या आख्या उन्हें असलाम वालेकुम उन्हें आख्या वालेकुम सलाम उन्हें जाके साहे का रस्ता खोलिया तो उन्हें आख्या चल चल के घर दऊ बंद का चाह पानी से रोटी छोटी आख आंदे ने भाई नवाई तमाशा कर लिया साया पे चढ़ गया आंदा तुसी पवो मैं थोड़े को पट्ठे लै आवा पिंड सी नेड़े उन्हें मारी छूट घर भज के गया जाके जनानी नूं आंदा कर मार के दो बंद रोटी पानी पका छड़ी ते आखी है साए ने आख्या जिहड़ा घर सी उन्हें आख्या बिलकुल ही जी आखी उन्हें दो बंद रोटी पानी पका छड़िया उन्हें थोड़ी क देर बाद आ गया पट्ठे कोई ले आके बाद चोन लग पे उन्हें पढ़ाउंदिया कोई टाइम गुजार लिया आंदा वे चलो चल के घर रोटी खाइए वो एक दूजे नूं आखण ओए साया छड्या सोहरे रोटी पक्की भी होवे दिक्कत कोई ना ओए साया छड्या सोहरे रोटी पक्की भी कि ना वो दोवे इंजे करदे उहदे नाल टुर पे जिस टाइम अ दरवाजे के बच्चे गए तो सामने साया अंदर बदे आते आंदे ने लै भाई साया आ गए रोटी पक्की होवे उन्हें आवाज दी अपनी बीवी नूं करमा लिए को पकाई आ रोटी उस वेले आ गई खता दिया बंदा घंटा हो गया साए नूं आके त्यां दिया बेबे दो बंदे ने उन्हें आख्या बड़ा स्याणा साया जिन्हें आके बंदे भी दसदे ने उन्हें आख्या बेबे दो बंदे नी दऊं दी पकानी आ ते मैं उदों भी पका के रखी है उन्हें आख्या वा कमाल ही गल जब उन्हें रोटी लिया के अगे रखी वह आंदे ने भाई गल असा एक गल करनी जे तू मने उन्हें आख्या गल करो मन ही हो मना
ਉਹਨਾਂ ਆਖਿਆ ਜੀ ਹੁਣ ਜਾਣਨਾ ਸਾਨੂੰ ਇਹ ਸਾਰਾ ਦੇਸ਼ ਹੈ ਇਹ ਜਿਹੜਾ ਸੁਨੇਹਾ ਲੈ ਕੇ ਆਉਂਦਾ ਤੇ ਜਾਂਦਾ ਦਲਾਨੀ ਉਸੇ ਵੇਲੇ ਬੋਲ ਪਈ ਨਾ ਨਾ ਅਸਾਂ ਨੀ ਸਾਇਆ ਦੇਣਾ 2500 ਦਾ ਅਗਲੇ ਦਿਨ ਲਿਆਂਦਾ ਘਰ ਵੀ ਆਉਂਦਾ ਡੇਰੇ ਵੀ ਟੁਰ ਜਾਂਦਾ ਉਹਨਾਂ ਆਖਿਆ ਵਾ ਕੰਮ ਤੇ ਖਰਾਬ ਹੀ ਉਹਨਾਂ ਆਖਿਆ 3000 ਲੈ ਲਓ ਦਲਾਨੀ ਆਖੇ ਨਾ ਜੇ ਉਹ 3.5-4 ਨਹੀਂ 4.5-5 ਜੇ ਉਹ 5000 ਤੇ ਉਹਨਾਂ ਆਖਿਆ 5000 ਹੀ ਰੁਪਈਏ ਨੀ ਤਾਂ ਅਸੀਂ ਟੁਰ ਚੱਲੇ ਉਹਨਾਂ ਦਾ ਉਰਾਂ ਕਰੋ ਦਲਾਨੀ ਨੂੰ ਆਂਦਾ ਕਰਮਾਲ ਜੇ ਬੰਦੇ ਮੇਰੇ ਮੋੜਨ ਵਾਲੇ ਨਹੀਂ ਅਸੀਂ ਆਪੇ ਸਾਇਆ ਹੋਰ ਲੈ ਆਵਾਂਗੇ ਉਹਨੇ ਸਾਇਆ ਉਹਨਾਂ ਨੂੰ ਫੜਾਇਆ ਉਹਨਾਂ ਚਾਵੇ ਨਾਲ ਰੋਟੀ ਵੀ ਨਾ ਖਾਧੀ ਵੈਸੇ ਉਹਨੇ 5000 ਫੜਾਇਆ ਉਹਨੇ ਦਲਾਨੀ ਆਖਿਆ ਕੁੰਜਣ ਵਾਲੀ ਗੱਲ ਕਰ ਉਹ ਲੈ ਕੇ ਸਾਇਆ ਨਿਕਲ ਪੁਕਲ ਗਏ ਜਾ ਕੇ ਉਹਨਾਂ ਡੇਰੇ ਤੇ ਬੰਨ ਦਿੱਤਾ ਦੁਆਲੇ ਨੂੰ ਵੇਖਣ ਕੋ ਆਵੇ ਪ੍ਰਾਹੁਣਾ ਤੇ ਖੋਲ ਕੇ ਉਹ ਜਣਿਆ ਜਿਸ ਟਾਈਮ ਉਹਨਾਂ ਬੰਨ ਦਿੱਤਾ 5-6 ਦਿਨ ਗੁਜ਼ਰ ਗਏ ਤੇ 2 ਕਰਮਾਂ ਦੇ ਮਾਰੇ ਪ੍ਰਾਹੁਣੇ ਵੀ ਆ ਗਏ ਉਹਨਾਂ ਥੜਾ ਚੜਦੇ ਹੀ ਆਖਿਆ ਸਲਾਮੋ ਅਲੈਕਮ ਇੱਕ ਆਂਦਾ ਵਾਲੈਕਮ ਸਲਾਮ ਤੇ ਖੋਲ ਹਾਂ ਸਾਇਦਾ ਰਸਾ ਦਰਾ ਘਰ ਜਾ ਕੇ ਤੇ ਚਾਹ ਪਾਣੀ ਰੋਟੀ ਛੱਟੀ ਆ ਕੇ ਇਹਨਾਂ ਬੱਲਿਆਂ ਦੀ ਉਹਨਾਂ ਆਖਿਆ ਬਈ ਤਮਾਸ਼ਾ ਤਾਂ ਕੋਈ ਨਵਾਂ ਹੀ ਕਰਨ ਲੱਗੇ ਨੇ ਜਿਹੜੇ ਵੇਲੇ ਉਹਨਾਂ ਸਾਇਆ ਛੱਡਿਆ ਸਾਇਆ ਮਿੰਟਾਂ ਦੇ ਨਿੱਕੇ ਦਾ ਕੋਟ ਵੀ ਲੰਘ ਗਿਆ ਉਹ ਚੰਗੀ ਜਾਨ ਵਾ ਜੋ ਘਰ ਦਾ ਨਿਕਲ ਗਿਆ ਉਹਨਾਂ ਆਖਿਆ ਬਈ ਚੰਗੀ ਕੰਮ ਆਂਦਾ ਬਈ ਚਲੀਏ ਘਰ ਚੱਲ ਕੇ ਰੋਟੀ ਖਾਈਏ ਜੇ ਉਹਨੂੰ ਸਾਇਆ ਛੱਡਿਆ ਉਹ ਤੇ ਨਿਕਲ ਪੁਕਲ ਗਿਆ ਤੇ ਬੜੀ ਫੁੰਡ ਨਾਲ ਜਾਣੇ ਚਲੋ ਬਾਈ ਚੱਲ ਕੇ ਘਰ ਰੋਟੀ ਖਾਈ ਆਏ ਤੇ ਬੜੇ ਦਾਦੇ ਨਾਲ ਆਉਂਦਿਆਂ ਦਲਾਨੀਆਂ ਨੂੰ ਲਿਆਓ ਰੋਟੀ ਉਹਨਾਂ ਆਖਿਆ ਰੋਟੀ ਕਿਹੜੀ ਉਹਨਾਂ ਆਖਿਆ ਵੇ ਬੇਵਕੂਫ ਹੋਈਆਂ ਅਗਲੇ ਦਿਨ ਜਾ ਕੇ ਸਾਏ ਨੇ ਬੰਦੇ ਵੀ ਦੱਸੇ ਨੇ ਰੋਟੀਆਂ ਪਕਵਾਈਆਂ ਨੇ 5000 ਰੁਪਇਆ ਭਰਿਆ ਉਹ ਦਲਾਨੀਆਂ ਦੀਆਂ ਤੁਹਾਡਾ ਦਿਮਾਗ ਖਰਾਬ ਹੈ ਕਦੇ ਸਾਏ ਦੀ ਰੋਟੀਆਂ ਪਕਵਾਈਆਂ ਉਹ ਬੰਦੇ ਵਡੇਰੇ ਸੁਣ ਕੇ ਇਕੱਠੇ ਹੋ ਗਏ ਉਹਨਾਂ ਆਖਿਆ ਪਾਗਲੋ ਤੁਹਾਨੂੰ ਕਿੱਥੇ ਦਾਲ ਆ ਲਿਆ ਆਂਦੇ ਨੇ ਚਲੋ ਦਲਾਨੀਆਂ ਤੁਹਾਨੂੰ ਘਰ ਦੀਆਂ ਹੁੰਦੀਆਂ ਇਹ ਚਿੱਟੀ ਦਾੜੀ ਨਾ ਬੰਨੇ ਝੂਠੇ ਨੀ ਮਾਰਦੇ ਵਾਕਈ ਤੁਹਾਨੂੰ ਦਾਲ ਆ ਗਿਆ ਆਂਦੇ ਨੇ ਅੱਛਾ ਭਾਈ 100 ਆ ਕੇ ਲੈ ਗਏ ਸੀ ਤੇ 5000 ਜਾ ਕੇ ਦੇ ਆਏ ਹਾਂ ਬੜਾ ਇਹ ਦਾਲ ਆਇਆ ਘਰ ਘਰ ਲੈਨੇ ਇਹਦੇ ਨਾਲ ਅੱਛਾ ਭਾਈ ਇਹ ਕੰਮ ਜਨਾਬ ਉਹਨੇ ਨਾ 5000 ਲਿਆ ਸੀ ਨਾ ਜਿਹੜਾ ਦਲਾਨੀ ਨੂੰ ਆਂਦਾ ਕਰ ਮਾਰ ਗਿਆ 500 ਰੁਪਇਆ ਦੇਸ਼ ਇਹ ਕਿਉਂ ਇਹੀ ਉਹਨਾਂ ਨੇ ਇੱਕ ਵਾਰੀ ਆਉਣਾ ਉਹਨੇ 500 ਰੁਪਇਆ ਲਿਆ ਦਿੱਤਾ ਉਹਨੇ ਜਾ ਕੇ ਇੱਕ ਟੈਡੀ ਬੱਕਰੀ ਲੈਣ ਦੀ ਜਨਾਨੀ ਆਂਦੀ ਆ ਹੁਣ ਇਹ ਕੀ ਕਰਨੀ ਆ ਉਹਨੇ ਆਖਿਆ ਹੁਣ ਜਿਹੜੇ ਦਿਨ ਆਏ ਤੈਨੂੰ ਆਖਣ ਦਾ ਪਕਾ ਰੋਟੀ ਤੂੰ ਆਖੀ ਮੇਰੇ ਕੋਲ ਨਹੀਂ ਪੱਕਦੀ ਅਸੀਂ ਲੜ ਪਵਾਂਗੇ ਤੂੰ ਆ ਬੱਕਰੀ ਖਿੱਚ ਕੇ ਕਿਸ ਤਰੀਕੇ ਅੰਦਰ ਲਾਇਆ ਜੀ ਉਹਨੇ ਆਖਿਆ ਬਿਲਕੁਲ ਠੀਕ ਲਓ ਜੀ 5-7 ਦਿਨ ਗੁਜ਼ਰੇ ਉਹ ਸਾਇਆ ਉਂਝ ਨੱਸ ਗਿਆ ਸੀ ਜਣੇ ਆਏ ਉਹਦੇ ਕੋਲ ਸਲਾਮੋ ਅਲੈਕਮ ਉਹਨੇ ਆਖਿਆ ਵਾਲੈਕਮ ਸਲਾਮ ਛੇਤੀ ਛੇਤੀ ਘਰ ਲੈ ਗਿਆ ਤੇ ਇੱਥੇ ਹੀ ਨਾ ਕੁੱਟਣ ਲੱਗ ਗਿਆ ਜਾਂਦਿਆਂ ਬੜੇ ਰੋਗ ਦੇ ਨਾਲ ਜਨਾਨੀ ਨੂੰ ਆਂਦਾ ਪਕਾ ਰੋਟੀ ਉਹਨੇ ਆਖਿਆ ਮੇਰੇ ਕੋਲ ਨੀ ਪੱਕਦੀ ਉਹਨੇ ਆਖਿਆ ਮੇਰੇ ਯਾਰ ਆਏ ਨੇ ਉਹਨੇ ਆਖਿਆ ਮੈਂ ਨੀ ਪਕਾਣੀ ਰੋਜ਼ ਤੇਰੇ ਯਾਰ ਆਏ ਨੇ ਆਂਦਾ ਹਟ ਜੋ ਪਿਛਾ ਨਹੀਂ ਇਹਨੇ ਪਕਾਣੀ ਜਣਾ ਭੱਜ ਕੇ ਗਿਆ ਉਹਨੇ ਜਾ ਕੇ ਅੰਦਰੂ ਟੋਕਾ ਕੱਢ ਆਂਦਾ ਉਹਨੇ ਆਖਿਆ ਵਿਹਲੀ ਆ ਵੀ ਤੂੰ ਨਾ ਪਕਾਈ ਰੋਟੀ ਮਾਰਸ਼ਨ ਨੇ ਤੈਨੂੰ ਉਹਨੇ ਆਖਿਆ ਹਲਾ ਕਰ ਲੈ ਜੋ ਆਂਦਾ ਹਟ ਜੋ ਪਿਛਾ ਜਣਾ ਕਾਰ ਕੋਰ ਕਰਨਾ ਪਿਛਾ ਹਟ ਜੋ ਪਿਛਾ ਤੂੰ ਚਲਾ ਨੂੰ ਬੱਕਰੀ ਖਿੱਚ ਕੇ ਅੰਦਰ ਲੈ ਗਿਆ ਆਂਦਾ ਮਾਰਸ਼ਨ ਨੀ ਭੱਜ ਕੇ ਜਾਂਦਿਆਂ ਉਹਨੇ ਮਾਰਿਆ ਟੋਕਾ ਬੱਕਰੀ ਦਾ ਸਿਰ ਲਾ ਕੇ ਟੋਕਰੇ ਥੱਲੇ ਕਰ ਛੜੀ ਜਿੱਥੇ ਖੂਨ ਸੀ ਉੱਥੇ ਜਨਾਨੀ ਲੰਮੀ ਪੈਰ ਨੂੰ ਉੱਤੇ ਉਹਨੇ ਕੱਪੜਾ ਦੇ ਛੱਡਿਆ ਜੇ ਟੋਕਾ ਖੂਨ ਦਾ ਭਰਿਆ ਆਇਆ ਨਾ ਹੱਥੇ ਚ ਉਹਨੇ ਫੜਿਆ ਤੇ ਦੋਵੇਂ ਜਣੇ ਉੱਠ ਕੇ ਤੇ ਟੁਰ ਪਏ ਓਏ ਉਹਨੇ ਆਖਿਆ ਜਵਾਨ ਕਿੱਧਰ ਉਹਨੇ ਆਖਿਆ ਭਾਈ ਤੂੰ ਜਨਾਨੀ ਮਾਰ ਛੜੀਏ ਤੇ ਅਸੀਂ ਟੁਰ ਚੱਲੇ ਹਾਂ ਓਏ ਉਹਨੇ ਆਖਿਆ ਬੇਵਕੂਫੋ ਇਸ ਵਾਸਤੇ ਟੁਰ ਚੱਲੇ ਹੋ ਅਹਿਆ ਉਹਨੇ ਆਖਿਆ ਦਿਹਾੜੀ ਚ 20 ਵਾਰੀ ਇਹ ਜਨਾਨੀ ਨੂੰ ਮੈਂ ਮਾਰਨਾ ਤੇ 20 ਵਾਰੀ ਜਗਾਨਾ ਉਹ ਇੱਕ ਜਣਾ ਆਂਦਾ ਚੱਲ ਹਾਂ ਵੇਖ ਲਈਏ ਇੱਕ ਆਂਦਾ ਫਸੜਾ ਹੀ ਤੇ ਵੇਖ ਲੈ ਚਵਾਂ ਪਾਸੇ 4 ਤੀਲੇ ਲਾਏ 2 ਤੀਲੇ ਉਹਨੇ ਪੁੱਟੇ ਜਨਾਨੀ ਨੇ ਉਹਨੇ ਅੱਗੇ ਗੱਲ ਕੀਤੀ ਸੀ ਜਿਹੜੇ ਵੇਲੇ ਉਹਨੇ 2 ਤੀਲੇ ਪੁੱਟੇ ਤੇ ਉਹਨੇ ਆਖਿਆ ਉੱਠ ਹਜ਼ੂਰ ਨਬੀ ਪਾਕ ਦਾ ਕਲਮਾ ਪੜ੍ਹ ਕੇ ਜਨਾਨੀ ਉਸੇ ਵੇਲੇ ਲਾ ਇਲਾਹ ਮੁਹੰਮਦ ਰਸੂਲੁੱਲਾ ਪੜ੍ਹ ਕੇ ਉੱਠ ਖਲੋਤੀ ਉਹਨੇ ਆਖਿਆ ਪਕਾਉਣੀ ਆ ਕਿ ਨਹੀਂ ਰੋਟੀ ਜਨਾਨੀ ਹੱਥ ਬੰਨੇ ਹੁਣ ਨਾ ਮਾਰੀ ਹੁਣੇ ਹੀ ਪਕਾ ਕੇ ਦੇਣੀ ਆ ਕੋਈ ਉਹਨਾਂ ਆਖਿਆ ਇਹ ਵਾ ਜਨਾਨੀ ਹੋਣਾ ਦੀ ਸੀ ਕਦੇ ਵੀ ਨੀ ਪਕਾਉਣੀ ਇਹਨੇ ਕੰਮ ਵਾਲਾ ਜੋ ਕੀਤਾ ਜਿਹੜਾ ਵੇਲੇ ਜਵਾਬ ਉਹਨਾਂ ਰੋਟੀ ਪਕਾ ਕੇ ਉਹਨੇ ਲੈਣ ਦੀ ਉਹ ਹੱਥ ਬੰਨੇ ਹੁਣ ਨਾ ਮਾਰੀ ਪਕਾਉਣੀ ਆ ਉਹਨੇ ਆਖਿਆ ਪਕਾ ਜੇ ਉਹਨੇ ਰੋਟੀ ਪਕਾ ਕੇ ਲਿਆਂਦੀ ਲਿਆ ਕੇ ਉਹਨੇ ਅੱਗੇ ਰੱਖੀ ਜਣੇ ਆਂਦੇ ਨੇ ਬਾਈ ਗੱਲ ਇੱਕ ਥਾਂ ਇੱਕ ਗੱਲ ਕਰਨੀ ਹੈ ਜੇ ਤੂੰ ਮੰਨੇ ਉਹਨੇ ਆਖਿਆ ਮੰਨਣ ਵਾਲੀ ਹੋਈ ਤਾਂ ਮੰਨਾਂ ਦਾ ਗੱਲ ਕਰੋ ਉਹਨਾਂ ਆਖਿਆ ਜਿਉਂ ਜਾਣਦਾ ਸਾਨੂੰ ਇਹ ਤੀਲੇ ਦੇ ਛੱਡ ਜੇ ਉਹ ਬੰਦਾ ਆ ਜਾਏ ਤੇ ਟਾਈਮ ਨਾਲ ਰੋਟੀ ਨਹੀਂ ਪਕਾਉਂਦੀਆਂ ਜਨਾਨੀ ਤੇ ਤੂੰ ਤਾਂ ਬੜਾ ਕੰਮ ਜੋ ਕੀਤੇ ਹੈ
ਜਨਾਨੀ ਉਸੇ ਵੇਲੇ ਬੋਲ ਪਈ, ਨਾ ਨਾ ਹਟਾ ਜਾ ਬੰਦਿਆ, ਤੂੰ ਦਿਹਾੜੀ ਚ 20 ਵਾਰੀ ਮੈਨੂੰ ਮਾਰਨਾ, 20 ਵਾਰੀ ਜਗਾਨਾ, 50,000 ਪੀਰਾਂ ਨੂੰ ਮੋਖ ਦਿੱਤੀ ਹੈ, ਫਿਰ ਤੀਲੇ ਲੈ। ਉਹਨਾਂ ਆਖਿਆ ਰੇਟ ਤਾਂ ਜੁੱਤੇ ਦਾ ਹੱਕ ਹੈ। ਉਹਨਾਂ ਆਖਿਆ 60,000 ਲੈ ਲਓ। ਉਹ 70,000 ਇਹ ਨਹੀਂ, 80 ਇਹ ਨਹੀਂ। ਜਨਾਨੀ ਆਖੇ ਨਾ ਨਾ ਬਿਲਕੁਲ ਨੀ। ਉਹਨਾਂ 90,000 ਜੇ ਉਹਨਾਂ ਜੜੇ ਦੇ ਨੇੜੇ ਹੋ ਕੇ ਨਾ ਡਬਲ ਸ਼ਹਾਰ, ਉਹਨਾਂ ਆਖਿਆ 1,00,000 ਰੁਪਈਏ। ਉਹਨੇ ਜਨਾਨੀ ਨੂੰ ਆਖਿਆ ਕਰ ਮਾਰ ਕੇ, ਅਸੀਂ ਆਪੇ ਤੀਲੇ ਪੀਰਾਂ ਕੋਲ ਹੋਰ ਲੈਂਦੇ, ਇਹ ਤੀਲੇ ਇਹਨਾਂ ਨੂੰ ਦਈਏ, ਇਹਨਾਂ ਦੇ ਬੜੇ ਕੰਮ ਆਉਣਗੇ। ਉਹਨੇ ਚਾਰੇ ਤੀਲੇ ਉਹਨਾਂ ਨੂੰ ਫੜਾਏ, 1,00,000 ਲੈ ਕੇ ਜਨਾਨੀ ਨੂੰ ਆਂਦਾ ਕੁੰਜਣ ਵਾਲੀ ਗੱਲ ਕਰ। ਉਹ ਚਾਰੇ ਤੀਲੇ ਲੈ ਕੇ ਭੱਜ ਪਏ ਪਿਛਾਂ ਕੇ, ਹੁਣ ਪੌਚੀ ਨੀ ਕਰਨ ਦੱਸੀ। ਜਾ ਕੇ ਜਨਾਬ ਉਹਨਾਂ ਘਰ ਰੱਖ ਦਿੱਤੇ ਤੀਲੇ। ਆਂਦੇ ਨੇ ਹੁਣ ਕੋਈ ਗੱਲ ਹੋਵੇ ਹਮਲਾ, ਲਓ ਜੀ ਨਾ ਕੋਈ ਉੱਚੋ ਗੱਲ ਵਿਚਾਰੀਆਂ ਕਰਨ। ਉਹੀ ਆਪਸ ਚ ਕੋਈ ਜਨਾਨੀਆਂ ਗੱਲ ਪਈਆਂ ਕਰਨ ਤੇ ਜਣੇ ਆ ਗਿਆ ਆਪਣੇ ਰੂਪ ਚ, ਉਹਨਾਂ ਕੱਢ ਲੈ ਚੋਕੇ ਲਾ ਕੇ ਫਿਰ ਕਮਾਂ ਦੇ ਵਿਹੜੇ ਵਿੱਚ ਰੱਖ ਲਏ। ਤੇ ਜਿਹੜਾ ਆ ਕੇ ਆਖੇ ਨਾ ਹੋਏ ਕੀ ਕੀਤਾ ਜੇ, ਆਖਣ ਜਾਓ ਕੰਮ ਕਰੋ, 20 ਵਾਰੀ ਬਾੜੀਏ, 20 ਵਾਰੀ ਚਗਾਈਏ, ਉਹਨਾਂ ਨੂੰ ਖੁੰਡ ਸਿਓ ਤੀਲਿਆਂ ਵਾਲੀ। ਜਿਹੜਾ ਆ ਕੇ ਆਖੇ ਨਾ ਇਹ ਕੀ ਕੀਤਾ ਜੇ, ਆਖਣ ਜਾਓ ਕੰਮ ਕਰੋ, 20 ਵਾਰੀ ਮਾਰੀਏ, 20 ਵਾਰੀ ਚਗਾਈਏ। ਉਹ ਬੰਦੇ ਆਉਂਦੇ ਨੇ ਕਿੱਡਾ ਇਹਨਾਂ ਦਾ ਦਿਮਾਗ ਖਰਾਬ ਹੈ। ਇੱਕ ਦਾ ਗੁਨਾਹ ਸੀ ਇੱਕ ਨੂੰ ਮਾਰਨਾ, ਸਾਡੇ ਦੋਵੇਂ ਮਾਰ ਛੱਡੀਆਂ, ਜੇ ਰੋਟੀ ਤੂੰ ਵੀ ਜਾਂਦੇ ਰਹੇ। ਲਓ ਜੀ ਸਵੇਰੇ ਦੀਆਂ ਮਾਰੀਆਂ ਡੀਗਰ ਹੋ ਗਏ, ਬੰਦੇ ਇਕੱਠੇ ਹੋ ਕੇ ਆ ਗਏ। ਉਹਨਾਂ ਆਖਿਆ ਪਾਗਲੋ, ਸਵੇਰੇ ਦੀਆਂ ਮਾਰੀਆਂ ਜੇ ਜਗਾਉਣੀਆਂ ਜੇ ਤੇ ਜਗਾਓ, ਇਹ ਜਗਾਈਏ, ਇਹ ਜਗਾਓ। ਉਹਨਾਂ ਚਵਾਂ ਪਾਸੇ 4 ਤੀਲੇ ਲਾਏ, 2 ਤੀਲੇ ਪੁੱਟੇ, ਤੇ ਆਖਣ ਉੱਠ ਹਜ਼ੂਰ ਨਬੀ ਪਾਕ ਦਾ ਕਲਮਾ ਪੜ੍ਹ ਕੇ, ਪਰ ਕਿੱਥੇ ਕੁਛ ਹੈ ਉੱਠ। ਦੁਆਲੇ ਦੌੜਨ, ਜਿਹੜੇ ਵੇਲੇ ਪਤਾ ਲੱਗੋ ਨੇ ਸਹੀ ਮਰ ਗਈਆਂ ਨੇ, ਫਿਰ ਤੇ ਹੁਣ ਨਾ ਫਿਰੇ ਨੇ ਦੁਆਲੇ ਭੱਜ ਭੱਜ ਕੇ। ਓਏ ਹੋਏ ਹੋਏ, ਫਿਰ ਪੂਰੀ ਗੱਤ ਬਣ ਜਿਹੜੀ ਉਹਨੇ ਕੇ, ਜਿਹੜੇ ਵੇਲੇ ਹੁਣ ਦੁਆਲੇ ਫੇਰੇ, ਜਾਂਦੇ ਨੇ ਬਾਈ ਹੁਣ ਕੰਮ ਚੰਗਾ ਬਣੇ। ਆਂਦੇ ਨੇ ਲੁੱਟ ਧਿਆਰ ਛਾ ਲਈ ਸੂ, ਤੇ ਜਨਾਨੀਆਂ ਵੀ ਮਾਰ ਬੈਠੇ, ਜਨਾਨੀਆਂ ਦੱਬ ਲਈਏ ਤੇ ਇਹਦੇ ਨਾਲ ਕੋਈ ਗੱਲ ਕਰਕੇ ਛੱਡਾਂ ਦੇ, ਅਸਾਂ ਵੀ ਇਹ ਕੀ ਜੀ ਨੇ। ਲਓ ਜੀ ਜਨਾਨੀਆਂ ਦੱਬ ਦੁੱਬ ਲਈਆਂ, ਜਿਵੇਂ 10ਵਾਂ ਗੁਜ਼ਰ ਗਿਆ ਤੇ ਦੋਵੇਂ ਜਣੇ ਰਾਤ ਦਾ ਟਾਈਮ ਹੈ ਇਹ ਬਾਈ, ਤੇ ਤੁਰ ਪਏ ਨੇ ਆਉਂਦੇ ਨੇ ਚੱਲ ਖਜਣੇ ਉਸ ਤੱਕ ਚੱਲੀਏ ਜਿਹਨੇ ਲੁੱਟਿਆ ਸਾਨੂੰ। ਜਣਾ ਮੰਜੀ ਦੇ ਉੱਤੇ ਲੰਮਾ ਪਏ ਆ ਸੁੱਤੇ ਆ, ਜਾਂਦਿਆਂ ਉਹਨਾਂ ਮੰਜੀ ਦੇ ਉੱਤੇ ਨਾ ਰੱਸਾ ਫੇਰ ਲਿਆ ਉਹਨੂੰ, ਉਹਨਾਂ ਘੁੱਟ ਕੇ ਗਣ ਦੇ ਲਈ। ਉਹਨਾਂ ਆਖਿਆ ਪਹਿਲਾਂ 100 ਲਿਆ ਸੀ, ਫਿਰ 5,000, ਫਿਰ ਸਾਇਆ ਦਿੱਤਾ ਜੀ ਉਹਨੂੰ ਸਾਏ, ਫਿਰ ਤੀਲਿਆਂ ਦੇ ਪੈਸੇ ਲੈ ਲਈ ਜਨਾਨੀਆਂ ਭਰਵਾਈਆਂ ਨੀ। ਤੇ ਅੱਜ ਕੱਲ੍ਹ ਘਰ ਉਹਨੇ ਆਖਿਆ ਵੈ ਬਿਲਕੁਲ ਇੰਜੇ ਕੇ, ਆਉਂਦੇ ਨੇ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਡਾਢ ਹੈ। ਉਹਨੇ ਤਾਂ ਆਪਣੇ ਪੀਰ ਤੇ ਮੁਰਸ਼ਦ ਨੂੰ ਯਾਦ ਕੀਤਾ, ਆਖਦਾ ਅੱਜ ਬਚਾਏ ਤੇ ਫਿਰ ਗੱਲ ਹੈ। ਲਓ ਜਨਾਬ ਉਹਨੂੰ ਮੰਜੀ ਦੇ ਉੱਤੇ ਬੰਨੇ ਨੇ ਤੇ ਲੈ ਕੇ ਟੁਰ ਪਏ ਨੇ, ਕਹਿੰਦੇ ਨੇ ਇਹਨੂੰ ਦਰਿਆ ਹੀ ਸੁੱਟ ਕੇ ਆਉਣਾ। ਲੈ ਕੇ ਲਗੇ ਜਾਂਦੇ ਨੇ ਤੇ ਦਿਨ ਵਾਹਵਾ ਚੜ ਕੇ ਆ ਜਾਂਦੇ ਨੇ ਸਰੂਟਾਂ ਵਿੱਚ ਮੰਜੀ ਧਰੀਏ, ਜੇਗਾ ਵੇਖ ਆ ਵੀ ਇਹ ਬੰਦੇ ਹੀ ਨਾ ਹੋਣ। ਦੋਵੇਂ ਜਣੇ ਧਾਰ ਕੇ ਮੰਜੀ ਵੇਖਣ ਟੁਰ ਗਏ, ਪਿੱਛੋਂ ਇੱਕ ਅੱਜੀ ਬੱਕਰੀਆਂ ਲੈ ਕੇ ਆ ਗਿਆ। ਉਹ ਆ ਕੇ ਮੰਜੀ ਵਾਲੇ ਨੂੰ ਪੁੱਛਦਾ, ਉਹ ਜਵਾਨ ਇੱਥੇ ਕਿੱਥੇ ਪਏ ਹੈ? ਉਹਨੇ ਆਖਿਆ ਕੋਈ ਨਾ ਪੁੱਛ, ਕੀ ਗੱਲ? ਉਹਨੇ ਆਖਿਆ 2 ਬੰਦੇ ਗਏ, ਉਹਨਾਂ ਦੀ ਭੈਣ ਹੈ ਮੇਰੇ ਘਰ, ਉਹ ਆਂਦੇ ਨੇ ਵਸਾ ਤੇ ਮੈਂ ਵਸਾਉਂਦਾ ਕੋਈ ਨੀ। ਹਾਜੜੀ ਨੇ ਸੋਚਿਆ ਨਾ ਮੇਰਾ ਘਰੇ ਦਿਆਂ ਵਿਆਹ ਕੀਤੇ ਤੇ ਨਾ ਹੀ ਕਰਨੇ। ਉਹਨੇ ਆਖਿਆ ਤੇ ਜੇ ਮੈਂ ਵਸਾ ਲਾ? ਉਹਨੇ ਆਖਿਆ ਮੰਜੀ ਤੇ ਤੂੰ ਆ ਜਾ, ਤੂੰ ਵਸਾ। ਉਹਨੇ ਬੜੇ ਚਾਵੇ ਨਾਲ ਰੱਸਾ ਖੋਲਿਆ, ਉਹ ਜਣਾ ਉਤਕਲੋ ਤਾਜੜੀ ਉੱਥੇ ਲੰਮਾ ਪਿਆ, ਉਹਨੇ ਉਸੇ ਤਰ੍ਹਾਂ ਰੱਸਾ ਫੇਰ ਕੇ ਟੀਡੀ ਜੀ ਕੰਢ ਦਿੱਤੀ। ਉਹਨੇ ਆਖਿਆ ਲਾ ਤੂੰ ਵਸਾ। ਜਨਾਬ ਜਿਸ ਟਾਈਮ ਉਹਨੇ ਰੱਸਾ ਫੇਰ ਕੇ ਨਾ ਤੇ ਉਹਨੇ ਬੱਕਰੀਆਂ ਸਾਹਿਬ ਤੇ ਕਰ ਲਈਆਂ, ਉਹਨੇ ਆਖਿਆ ਲੈ ਤੂੰ ਵਸਾ ਲੈ। ਉਹਨਾਂ ਆਉਂਦਿਆਂ ਨਾ ਕੋਈ ਦੇਖਿਆ ਨਾ ਚਾਖਿਆ, ਉਹਨਾਂ ਮੰਜੀ ਚੁੱਕੀ ਤੇ ਲੈ ਕੇ ਟੁਰ ਪਏ। ਤਾਂ ਉੱਥੋਂ ਜਣਾ ਆਉਂਦਾ, ਉਹ ਅੱਲਾ ਦੀ ਕਸਮੇ ਨਾ ਕਰੇ ਖੜੋ, ਤੁਹਾਡੀ ਭੈਣ ਮੈਂ ਵਸਾਵਾਂ। ਉਹਨਾਂ ਨੂੰ ਗੁੱਸਾ ਕਰਕੇ ਉਹਨਾਂ ਆਖਿਆ ਵੇਖੋ ਤੁਹਾਡੀ ਹਰਸ਼ਾ ਮਾਰ ਮੁਕਾ ਕੇ ਤੇ ਵੇਖੋ ਇਹ ਕੀ ਕਰਦਾ ਹੈ। ਉਹਨਾਂ ਜਨਾਬ ਚੁੱਕ ਕੇ ਜਾ ਕੇ ਉਹਨਾਂ ਵਗਾਇਆ ਨਾ ਵਿੱਚ ਦਰਿਆ ਚ ਬੱਜੇ ਬਜਾਏ ਨੂੰ। ਜਿਹੜੇ ਵੇਲੇ ਵਾਪਸ ਆਏ ਤੇ ਜਿਹੜਾ ਅਸਲ ਸੀ ਨਾ ਉਹ ਮੈਂ ਬੱਕਰੀਆਂ ਅੰਦਰ ਵਾੜੇ ਉਹਦੇ ਵਾਲੀਆਂ। ਉਹ ਜਾ ਕੇ ਉਹਦੇ ਅੱਗੇ ਹੱਥ ਬੰਨਣ, ਉਹ ਤੂੰ ਕੀ ਬੜਾ ਆਇਆ, ਤੈਨੂੰ ਅਸੀਂ ਬੰਨ ਕੇ ਸੁੱਟ ਕੇ ਆਏ ਆ, ਤੇ ਤੂੰ ਫੇਰ ਆ ਗਿਆ। ਉਹਨੇ ਆਖਿਆ ਬੇਵਕੂਫੋ, ਛੋਟੇ ਛੋਟੇ ਪਾਣੀ ਲਈ ਸੱਟਿਆ ਤੇ ਉੱਥੇ ਮਾਲ ਚ ਨਿੱਕਾ ਬੱਕਰੀ ਭਾਰੂ, ਜਰਾ ਤਾਂ ਸੁੱਟ ਦਿਓ, ਨੀਲੀ ਦੀਆਂ ਮੱਝਾਂ ਮੇਰਾ ਹੱਥ ਹੀ ਨੀ ਪਿਆ। ਉਹਨਾਂ ਦੋਵਾਂ ਜਣਿਆਂ ਨੂੰ ਬੰਨ ਲਿਆ,
ਮੈਂ ਤੇ ਤੁਰ ਪਿਆ ਨਿੱਕੇ ਦੇ ਕੋਟੇ ਨੂੰ ਸਿੱਧੇ ਇੱਕ ਨੂੰ ਜਾਂਦਿਆਂ ਵਿੱਚ ਵਗਾਇਆ ਤੇ ਦੂਜਾ ਆਂਦਾ ਛੇਤੀ ਕਰੋ ਚੰਗੀਆਂ ਚੰਗੀਆਂ ਉਹ ਖਿੱਚ ਲੈ ਲੈਂਦੇ।